ਹਜ਼ਾਰ ਰੁਪਿਆ ਦੇ ਕੱਲ ਤੇ ਗਮਲੇ ਲਿਆ ਕੇ ਦਿੱਤੇ ਮੈਂ ਦਸ ਖੜੇ ਨੂੰ ਵੇਚ ਕੇ ਖਾ ਲੂ ਓਹਦੀਆਂ ਗੱਲਾਂ ਤੇ ਬੜਾ ਯਕੀਨ ਜਾ ਕਰਿਆ ਕਰ ਤੂੰ ਆਹੋ ਲੈ ਆਪਦੇ ਮੁੰਡੇ ਤੇ ਵੀ ਯਕੀਨ ਕਰ ਲਿਆ ਕਰ ਮੇਰੇ ਕੋਲ ਟਾਈਮ ਹੈਗਾ ਇੰਨਾ ਰੰਗ ਬਰੰਗੇ ਫੁੱਲ ਲਿਆ ਕੇ ਲਾਵਾਂਗੇ ਰੇਤਾ ਵੀ ਤੁਸੀਂ ਪਾਉਣਾ ਆਪਦੇ ਪਸੰਦ ਦੇ ਬੂਟੇ ਵੀ ਤੁਸੀਂ ਲਾਉਣੇ ਆ ਬਥੇਰੇ ਗੱਲ ਕਰ ਇਥੋਂ ਗੇਂਦੇ ਇਥੋਂ ਆਉਂਦਾ ਤਾਂ ਹੁੰਦਾ ਇਥੋਂ ਪੱਟ ਲਿਆਉਂਗੀ ਗੇਂਦ ਪਾਤੀ ਲਿਆਉਣੀ ਹੈ ਘਰੋਂ ਲਾਏ ਵੇ ਉਹਦੇ ਚਾਰ ਪੰਜ ਪੱਟ ਕੇ ਮੇਰੇ ਬਿੰਦਰ ਕੇ ਬਥੇਰੇ ਪਨੀਰੀ ਖੜੀ ਹਾਂ ਬਸ ਫਿਰ ਉਥੋਂ ਪੱਟ ਲਿਆਵਾਂਗੇ ਹੁਣ ਆਪਾਂ ਇੱਥੇ ਗੁਲਾਬ ਦੇ ਫੁੱਲ ਲਾਵਾਂਗੇ ਵੈਸੇ ਲਿਆ ਕੇ ਕਿਹੜੇ ਕਿਹੜੇ ਬੂਟੇ ਲਾਉਣੇ ਆ ਗੁਲਾਬ ਦਾ ਬੂਟਾ ਤਾਂ ਲਾਵਾਂਗੇ ਜਿਹੜੇ ਬਾਹਲੇ ਰੰਗਾਂ ਦੇ ਫੁੱਲ ਦਿੰਦਾ ਉਦਣ ਮੈਂ ਉੱਥੇ ਢੋਲਣ ਆਖਿਆ ਸੀ ਇਹਨੂੰ ਮੈਂ ਹਾਂ ਬਾਈ ਨੂੰ ਮੈਂ ਕਹਿ ਕੇ ਗਈ ਸੀ ਮੈਂ ਕਹਿੰਦਾ ਭਾਈ ਆਂਟੀ ਆਉਂਦੀ ਹੋਏ ਲੈ ਜਿਓ ਕਲਮ ਢੋਲਣ ਨੂੰ ਲਿਆਉਣੀ ਸੀ ਕਲਮ ਗੁਲਾਬ ਦੇ ਇੱਕ ਗੁਲਾਬ ਨੂੰ ਸੱਤ ਰੰਗ ਫੁੱਲ ਲੱਗ ਗਏ ਗੱਪ ਮਾਰੀ ਜਾਂਦੀ ਦੇਖੀ ਤਾਂ ਸਹੀ ਇਹਨਾਂ ਦੇ ਵੀ ਲੱਗਿਆ ਰਿਹਾ ਸੀ ਇੱਕ ਗੁਲਾਬ ਨੂੰ ਇੱਕ ਰੰਗ ਦਾ ਫੁੱਲ ਲੱਗਦਾ ਹੁੰਦਾ ਵਾ ਕਿੰਨੇ ਰੰਗਾਂ ਦੇ ਦੱਸ ਕਿੰਨੇ ਰੰਗਾਂ ਦੇ ਲੱਗੇ ਤਿੰਨ ਇੱਕ ਸੀਗਾ ਗੁਲਾਬੀ ਇੱਕ ਸੀ ਸਰੋਂ ਫੁੱਲਾ ਸਰੋਂ ਫੁੱਲਾ ਕਹਿੰਦੇ ਦਾ ਗੁਲਾਬ ਦਾ ਫੁੱਲ ਹੁੰਦਾ ਵਾ ਦੇਖ ਲਈ ਵੇਖਿਆ ਸੀ ਉੱਥੇ ਦੇਖ ਕੇ ਗਏ ਤੇਲ ਪਾਇਆ ਸੀ ਕਿੱਥੋਂ ਤੇਲ ਪਵਾਇਆ ਪੰਪ ਤੇ ਲੱਗੇ ਵੀ ਅੱਛਾ ਪੰਪ ਤੋਂ ਤੂੰ ਪੱਟਣ ਨੂੰ ਫਿਰਦੀ ਸੀ ਬੂਟਾ ਬੂਟਾ ਬਾਟਾ ਕਹਿੰਦੇ ਦੱਸ ਜੀ ਇਹਦਾ ਕੋਈ ਬਈ ਨਰਸਰੀ ਨੁਰਸਰੀ ਵਾਲਾ ਜੀ ਸਾਡੇ ਨੇੜੇ ਤੇ ਸਾਡੀ ਵੀਡੀਓ ਦੇ ਇਹਦਾ ਕੋਈ ਬੂਟੇ ਵਾਲਾ ਨੰਬਰ ਦੇ ਦੋ ਇਹਨੂੰ ਜਾਂ ਸਾਡੇ ਘਰੇ ਆ ਜੋ ਬੂਟੇ ਬਹੁਤ ਲਵਾ ਲੂਗੀ ਪਰ ਪੈਸੇ ਪੂਸੇ ਨੇ ਐਸੇ ਪੈਸੇ ਦੇਣੇ ਆ ਪੈਸੇ ਪਿੱਛੇ ਰੌਲਾ ਪਾਊਗੀ ਪੈਸੇ ਪਿੱਛੇ ਰੌਲਾ ਪਾਊਗੀ ਮੈਨੂੰ ਪਤਾ ਵਾ ਜਾਂ ਰੇਟ ਘਟਾਊਗੀ ਗੁਲਾਬ ਲੈਣਾ ਸੀਗਾ ਤੇਰੇ ਪਿਓ ਨੂੰ ਗੁਲਾਬ ਦਾ ਲੈਣੀ ਸੀ ਕਲਮ ਲਾਉਣੀ ਸੀ ਅਜੇ ਫੱਗਣ ਚ ਲੱਗੂ ਮੈਂ ਫੱਗਣ ਚ ਥੋੜੋ ਭਾਈ ਕਹਿੰਦਾ ਹੁਣ ਵੀ ਹਰੀਆਂ ਹੋ ਗਈਆਂ ਨਹੀਂ ਹੁਣ ਤਾਂ ਉਹ ਹੋਣਗੇ ਗੇਂਦੇ ਜੇ ਲਾ ਲਾ ਲਿਆ ਕੇ ਗੇਂਦੇ ਲਿਆਵਾਂਗੇ ਆਪਾਂ ਹੋਰ ਕੀ ਲੈ ਕੇ ਆਈਏ ਬਿੰਦਰ ਕੇ ਕਿੰਨਾ ਰੰਗਾਂ ਦੇ ਫੁੱਲ ਲੱਗੇ ਪਤਾ ਜਾਮਨੀ ਗੁਲਾਬੀ ਫੇਰ ਹੁਣ ਉਹਨਾਂ ਨੇ ਐ ਕਰਦੇ ਉਹਨਾਂ ਨੂੰ ਖਾਲੀ ਗਾਉਣੇ ਦਿਆਉਣੇ ਆ ਉਹਨਾਂ ਦੇ ਚੱਕ ਲਿਆਉਣੇ ਆ ਭਰੇ ਵੀ ਚੱਕ ਲੈ ਉਹਨੂੰ 1000 ਰੁਪਿਆ ਦੇ ਪਲੈਣ ਮੇਰੇ ਗਮਲੇ ਤੇ ਲੱਗਿਆ ਭਾਈ ਚੱਕ ਧਰਦੇ ਰੁਪਏ ਘਟਾਏ ਆ ਤਰਸੇਮ ਨੇ ਲਿਆਂਦੇ ਨਾਲ ਫਿਰ ਵੀ ਤੇ ਫੇਰ ਕਿੰਨੇ ਦਾ ਬਹਿ ਗਿਆ ਪੰਜਾਹ ਦਾ ਟਿਕੜਾ ਦਿੰਦਾ ਪਚਵੰਜਾ ਦਾ ਦਿੱਤਾ ਫੇਰ ਘੱਟ ਚਾਹੀਦਾ ਸੀ ਘੱਟ ਹੁਣ ਚਾਹ ਮਹਿੰਗਾ ਰੇਟ ਤਾਂ
दो बोरियां सीमेंट दी लिया के दिना दो तीन पथला वे बूटे ला लेंगे फिर आई रौला तो आई है उन्होंने बढ़ाए फिर सकाए लेके आंदे है फिर देख ला हुण रेट साल भी किन्ने हो गए आ देख ला 55 का दिता एक तेन खरीदना नहीं आता बहन नी देनी पे हफा बन जाना चाहिए बस दस गए जिन्हें मंग ले दे दियो चुप कर दे रौला ना पायो रौला ना पायो जिदन लग गए नहीं फिर जिदाना चीज एवं नहीं आती होंगी की जिद मारदा गला तेनू चंगा अज मैं लेके जाऊ चंगा तू रेट बनाई नाल लेके चली मैनू मैं दसू पता ओनू भी भाई ओ गलियां पानी नी सिमना थले निशानियां लाइया मियां दे दियां किन्ने दिन लाए 2 महीने हो गए इन्ने खड़े गमले साढ़े 9 रोटी बना दे यार वेली बैठी है रोटी ला ला मैनू तू बौली बोली नी मैं रोटी ला के दे 11 बज जाने वाले आ ਕੁੜੀਆਂ ਵੀ ਵੇਲੀਆਂ ਸਾਡੀਆਂ ਇਹ ਵੀ ਇਹਨੂੰ ਜਮਾਂ ਹੀ ਟਿਕਣ ਦਿੰਦੀਆਂ ਨਾ ਨਾ ਕੁੜੀਆਂ ਸਾਡੀਆਂ ਵੇਲੀਆਂ ਹੀ ਆ ਆ ਫੋਨ ਤੇ ਫੋਨ ਸਵੇਰੇ ਹੀ ਲਾ ਦੇਖ ਲਾ ਇਹ ਫਾਹੇ ਟੰਗਿਆ ਵਿਆ ਕੁੜੀਆਂ ਵੇਲੀਆਂ ਆ ਸਵੇਰੇ ਜਿਆਦਾ ਕੀ ਕਰੇ ਫਾਹੇ ਟੰਗਿਆ ਵਿਆ ਸਵੇਰੇ ਹੀ ਫੋਨ ਜਾ ਲਾ ਕੇ ਬਹਿ ਜਾਣਗੀਆਂ ਨਾ ਰੋਟੀ ਦਾ ਨਾ ਪਾਣੀ ਦਾ ਬਹਿਣੀ ਨਹੀਂ ਆ ਕਬੂਤਰ ਦਾ ਨਾ ਆ ਕਰਦਾ ਜਾ ਰੋਟੀ ਲਾ ਯਾਰ ਮੈਂ ਕਾਲ ਦੀ ਜਾਣਾ ਜਾਹਾ ਤੂੰ ਨਾ ਰੋਟੀ ਲੈ ਜੂਗੀ ਨਹੀਂ ਮੈਂ ਨਹਾਤਾ ਵਾਂ ਮੈਂ ਆਹੋ ਨਹਾਤਾ ਮੈਂ ਰਾਤ ਦਾ ਨਾ ਫਿਰ ਰਾਤ ਪੈ ਗਿਆ ਵੀ ਜੁਣ ਮੋ ਤੇ ਰਾਤ ਨੂੰ ਨਹਾਈਦਾ ਹੁੰਦਾ ਹੁਣ ਠੰਡ ਹੋ ਗਈ ਕੀ ਕਰਦਾ ਸੇਵ ਵਾਟਰ ਪਾਣੀ ਸੇਵ ਕਰੋ ਠੰਡ ਹੋ ਗਈ ਰਾਤ ਨੂੰ ਤੂੰ ਸ਼ੁਕਰ ਕਰ ਮੈਂ ਇੱਕ ਟਾਈਮ ਨਹਾ ਲੈਣਾ ਇੱਕ ਟਾਈਮ ਸ਼ੁਕਰ ਕਰ ਤੂੰ ਇੱਕ ਟਾਈਮ ਨਹਾ ਲੈਣਾ ਦੋ ਟਾਈਮ ਕਿਹੜੀ ਮਾਂ ਦਾ ਨਹਾਉਣਾ ਕਿਸੇ ਨੇ ਆ ਕਰਦਾ चल चंगा शुक्र
मैं कदों कहा होता की क्या सी प्यो मैं मैं जाना वा कॉलेज नहाऊंगा ठंड तो होगी ठंड धुप वे कि निकली हुई ठंड हो गई अज ही धुप निकली है कल कि कल तो नहा मिट्टी को गोहा मार लेंदा बहुत जाने होना जेडे हुण सियाल आ गए नहाउंदे नहीं मेरे अर्गे नहाउंदे नहीं गे तेरे अर्गे होणगे कोई मूर्ख जिदन बाली ठंड होंदी सी उदन नहाउंदा सी नहा के उतरदा सी कोठे ते तैनूं ही लगदा हुंदा सी मैं की पता वी नहा के आउंदा सी मुंह हत्थ धो के आउंदा सी बाथरूम च आपां रोटी जाईदा सी ठंड ना तो मरे पे देखे मैं कई सड़क ते फिर मैं तेन दवाई तो पैसे मंगूगा तेन नक मेरा बंद हो मैं तो देख के रोड ते बहुत मरे पे ठंड पांच बजे चीक मां लग रही कोई डील नहीं हुई सी मेरी चोन चून आली ਬਿਰਲੀ ਨਾ ਹੀ ਪੈਠ ਲੱਗੀ ਆ ਟਾਟਾ ਦਾ ਭੱਜ ਗਿਆ
ਨਜ਼ਾਰੇ ਲੈ ਲੇ ਬਥੇਰੇ ਨਜ਼ਾਰੇ ਲੈ ਲੇ ਆ ਨਜ਼ਾਰੇ ਨੂੰ ਕਹਾ ਤੁਸੀਂ ਇੱਥੇ ਮੁੰਡਾ ਝੂਟਣੀਆਂ ਮੈਂ ਤਾਂ ਤੁਹਾਡਾ ਸੋਚਦਾ ਸੀ ਵੀ ਹੁਣ ਤੁਸੀਂ ਬੁੱਢੇ ਹੋ ਗਏ ਨਹੀਂ ਵੀ ਤੁਸੀਂ ਹੁਣ ਬੁੱਢੇ ਹੋ ਗਏ ਕਾਹ ਨੂੰ ਐਵੇਂ ਆ ਪੱਠੇ ਪਾਉਨੇ ਆ ਆਰਤ ਬੰਦਾ ਲੱਗਿਆ ਰਿਹਾ ਨਾਟਕ ਦੇਖਦੀ ਰਹਿੰਦੀ ਹੈ ਸਵੇਰ ਨੂੰ ਕਹਿੰਦੇ ਪਹਿਲਾਂ ਤਾਂ ਚਾਹ ਬਣਾਉਣ ਦੀ ਮਾਰੀ ਬਾਹਲੇ ਕਰਦੀ ਡੈਡੀ ਨੂੰ ਚਾਹ ਸਿਰ ਜਾ ਦੁਖੀ ਜਾਂਦਾ ਚੱਲ ਚਾਹ ਬਣਾ ਲਈ ਡੈਡੀ ਘੰਟੇ ਬਾਅਦ ਚੱਲ ਫਿਰ ਡੈਡੀ ਕਹਿੰਦਾ ਧਾਰਾਂ ਚ ਨਹੀਂ ਨਹੀਂ ਮੈਂ ਬਸ ਬਾਹਲੀ ਤੰਗ ਆ ਤੰਗ ਆ ਫਿਰ ਉਹਨੂੰ ਲੈ ਕੇ ਕਾਹਤੋਂ ਆਉਂਦੀ ਹੈ ਤੰਗ ਆ ਮੈਨੂੰ ਸਾਰਾ ਮੈਨੂੰ ਪਤਾ ਹੈ ਵੀ ਮੇਰੇ ਗਲ ਪਾ ਦੇਣੀ ਹੈ ਲਿਆ ਕੇ ਇਹਨੇ ਹੋਰ ਕੁਛ ਨੀ ਕਰਦਾ ਕਹਿੰਦਾ ਗੋਡੇ ਗੋਡੇ ਚਾਹ ਚੜ੍ਹਨਾ ਚਾਹੀਦਾ ਜਲ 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 ਫਿਰ ਜਾ ਮੈਨੂੰ ਠਾਕਾ ਕਰ ਪੂਰੇ 5 ਮਿੰਟ ਪਹਿਲਾਂ ਘੰਟਾ ਪਹਿਲਾਂ ਹੁੰਦੀਆਂ ਗੱਲਾਂ ਹੁੰਦੀਆਂ ਅੱਟਣ ਪਏ ਪਏ ਹੱਥਾਂ ਤੇ ਹੋਰ ਅੱਟਣ ਪਏ ਪਏ ਕੀ ਕਰੇ ਵਿਚਾਰਾ ਟੋਕਰੇ ਚੱਕਦੇ ਨੇ ਹਾਂ ਟੋਕਰੇ ਚੱਕਦੇ ਤੇ ਅੱਟਣ ਪਏ ਜੇ ਅੱਟਣ ਪਏ ਹਾਂ ਦੇਖ ਲਓ ਭਾਈ ਅੱਟਣ ਪੈ ਗਏ ਇਹਦੇ ਹੱਥਾਂ ਤੇ ਨਾਲ ਬਾਹਾਂ ਤੇ ਟੋਕਰੇ ਚੱਕਦਾ ਸੀ ਭਾਰੇ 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 ਚੱਕ ਕੇ ਟੋਕਰੇ ਰੱਖਦਾ ਸੀ ਤੇ ਵਿਚਾਰਾ ਹੁਣ ਅੱਟਣ ਪੈ ਗਏ ਇਹਦੀ ਗੱਲਾਂ ਕੀ ਕਰਦਾ ਫਿਰਦਾ ਆਏ ਨੀ ਗਾ ਚਾਹ ਨੀ ਚੜ੍ਹਦਾ ਵੀ ਮੈਨੂੰ ਗੋਡੇ ਗੋਡੇ ਚਾਹ ਵਾ ਆਪਣੇ ਤਾਂ ਬੇੜਾ ਭਰਿਆ ਪਿਆ ਹੁਣ ਇਹਦੇ ਸੋਗ ਪੈ ਗਿਆ ਝੋਲੀ ਭਰਾ ਕੇ ਦੇ ਮੈਨੂੰ ਟੋਲੀ ਟੋਲੀ ਨੀ